ਸਤਿ ਸ਼੍ਰੀ ਅਕਾਲ, ਵੈਲਕਮ ਟੂ ਬਲੂਬਰਡ। ਸ਼ੈਂਗਨ ਦੇ ਵਿੱਚ ਉਹ ਕਿਹੜੀ ਕੰਟਰੀਜ਼ ਨੇ ਜਿੱਥੇ ਸਭ ਤੋਂ ਜ਼ਿਆਦਾ ਵੀਜ਼ਾ ਆਉਂਦਾ ਹੈ? ਆਪਾਂ ਬਹੁਤ ਵਾਰੀ ਗੱਲ ਕੀਤੀ ਹੈ ਨੀਦਰਲੈਂਡ ਦੀ, ਅਤੇ ਅੱਜ ਮੈਂ ਸਿਰਫ ਨੀਦਰਲੈਂਡ ਦੀ ਗੱਲ ਕਰਨ ਲੱਗਾ। ਨੀਦਰਲੈਂਡ ਦੇ ਵਿੱਚ ਸਾਡੇ ਕੁਛ ਰੀਸੈਂਟ ਰਿਜ਼ਲਟਸ ਨੇ ਜਿਹੜੇ ਬਹੁਤ ਵਧੀਆ ਆਏ ਨੇ, ਸਾਰੇ ਰੀਸੈਂਟ ਵੀਜ਼ਾਸ ਨੇ। ਇਹ ਸਾਰੇ ਦੇ ਸਾਰੇ ਵੀਜ਼ਾ ਨੀਦਰਲੈਂਡ ਤੋਂ ਨੇ, ਅਤੇ ਰਿਜ਼ਲਟਸ ਜਿਵੇਂ ਤੁਹਾਨੂੰ ਪਤਾ ਹੈ ਕਿ ਵਧੀਆ ਆਉਂਦੇ ਆ ਨੀਦਰਲੈਂਡ ਤੋਂ, ਅਤੇ ਮੈਂ ਬਹੁਤ ਵਾਰੀ ਦੱਸਿਆ ਕਿ ਨੀਦਰਲੈਂਡ ਇੱਕ ਬੈਸਟ ਆਪਸ਼ਨ ਉਹਨਾਂ ਵਾਸਤੇ ਹੈ ਜਿਹੜੇ ਸ਼ੈਂਗਨ ਵੀਜ਼ਾ ਲੈਣਾ ਚਾਹੁੰਦੇ ਨੇ। ਜੇ ਤੁਹਾਡਾ ਵੀ ਪਲਾਨ ਸ਼ੈਂਗਨ ਵੀਜ਼ਾ ਦਾ ਤਾਂ ਬਿਲਕੁਲ ਲੈ ਸਕਦੇ ਹੋ, ਬਟ ਧਿਆਨ ਰੱਖਿਓ ਕਿ ਤੁਹਾਡੀ ਫਾਈਲ ਜਿਹੜੀ ਹੈ ਐਲੀਜੀਬਲ ਜ਼ਰੂਰ ਹੋਏ, ਅਤੇ ਫਾਈਲ ਅਪਲਾਈ ਕਰਨ ਤੋਂ ਪਹਿਲਾਂ ਸਾਡੀ ਟੀਮ ਨਾਲ ਕੋਆਰਡੀਨੇਟ ਕਰਕੇ ਆਪਣੀ ਫਾਈਲ ਦੀ ਐਲੀਜੀਬਿਲਟੀ ਜ਼ਰੂਰ ਚੈੱਕ ਕਰਾ ਲਓ। ਆਪਣੀ ਫਾਈਲ ਦੀ ਅਸੈਸਮੈਂਟ ਕਰਾਓ, ਆਪਣੇ ਡਾਕੂਮੈਂਟ ਸੈਂਡ ਕਰਕੇ ਜਾਂ ਫਿਰ ਫੋਰਮ ਫਿਲ ਕਰਕੇ, ਦੈਨ ਆਫਟਰ ਆਪਣਾ ਜਿਹੜਾ ਨੀਦਰਲੈਂਡ ਦਾ ਵੀਜ਼ਾ ਅਪਲਾਈ ਕਰੋ। ਤੁਹਾਡੇ ਹਾਈ ਚਾਂਸ ਰਹਿਣਗੇ ਵੀਜ਼ਾ ਦੇ, ਅਤੇ ਜੇ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਦੈਨ ਡੈਫੀਨੇਟਲੀ ਤੁਹਾਨੂੰ ਆਪਣੀ ਅਸੈਸਮੈਂਟ ਜ਼ਰੂਰ ਕਰਾਉਣੀ ਚਾਹੀਦੀ ਹੈ। ਅਤੇ ਤੁਹਾਡੀ ਐਲੀਜੀਬਿਲਟੀ ਦੱਸਦੀ ਹੈ ਤੁਹਾਡੀ ਇਨਕਮ ਪਰੂਫ ਰਾਹੀਂ, ਤੁਹਾਡੀ ਟਰੈਵਲ ਹਿਸਟਰੀ ਰਾਹੀਂ, ਅਤੇ ਤੁਹਾਡੇ ਜਿਹੜੇ ਫਾਈਨੈਂਸ਼ੀਅਲ ਟਾਈਜ਼ ਰਾਹੀਂ। ਅਤੇ ਇਹ ਉਹ ਚੀਜ਼ਾਂ ਹੁੰਦੀਆਂ ਜਿਹੜੀਆਂ ਦੱਸਦੀਆਂ ਕਿ ਤੁਸੀਂ ਐਲੀਜੀਬਲ ਹੈਗੇ ਹੋ ਜਾਂ ਨਹੀਂ। ਜੇ ਤੁਸੀਂ ਐਲੀਜੀਬਲ ਹੁੰਦੇ ਹੋ ਦੈਨ ਤੁਹਾਨੂੰ ਜ਼ਰੂਰ ਅਪਲਾਈ ਕਰਨਾ ਚਾਹੀਦਾ। ਐਵੇਂ ਦੀ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।